Hello, guys. How are you? I hope you are fine. God give you lot of happiness. Today, my vlog is about plucking vegetables. So, I am plucking vegetables at the front of you. ਹੁਣ ਅਸੀਂ ਪਾਲਕ ਤੋੜਨ ਲੱਗੇ ਹਾਂ ਤੇ ਪਾਲਕ ਬੜੀ ਹੀ ਫਰੈਸ਼ ਹੈ। ਪਾਲਕ ਨੂੰ ਅਸੀਂ ਬੜੀ ਆਸਾਨੀ ਨਾਲ ਕਲਟੀਵੇਟ ਕਰ ਸਕਦੇ ਹਾਂ। ਜਾਂ ਫਿਰ ਅਸੀਂ ਪਾਲਕ ਨੂੰ ਕੋਈ ਦੇਰ ਨਾ ਤਰੋੜੀਏ ਤੇ ਪਾਲਕ ਉੱਤੇ ਬੀਜ ਆਪੇ ਹੀ ਬਣ ਜਾਂਦਾ ਹੈ। ਤੇ ਫਿਰ ਕੁਛ ਦੇਰ ਬਾਅਦ ਅਸੀਂ ਉਹ ਬੀਜ ਨੂੰ ਸੰਭਾਲ ਕੇ ਰੱਖ ਲੈਂਦੇ ਹਾਂ ਤੇ ਫਿਰ ਅਸੀਂ ਉਹ ਬੀਜ ਦੁਬਾਰਾ ਕਲਟੀਵੇਟ ਕਰ ਲੈਂਦੇ ਹਾਂ। So we are plucking chili. Chili plants are lush green and full of green chilies. ਕੁਝ ਦੇਰ ਬਾਅਦ ਅਗਰ ਗ੍ਰੀਨ ਚਿੱਲੀ ਨਾ ਤੋੜਿਆ ਜਾਏ ਤੇ ਉਹ ਜਿਹੜੀ ਹੈ ਨਾ ਸੁਰਖ ਹੋ ਜਾਂਦੀ ਹੈ। ਹੁਣ ਅਸੀਂ ਸਪਰਿੰਗ ਓਨੀਅਨ ਪਟਾਂਗੇ ਤੇ ਫਿਰ ਅੱਜ ਅਸੀਂ ਹੰਡਿਆ ਵਿੱਚ ਸਪਰਿੰਗ ਓਨੀਅਨ ਪਾਵਾਂਗੇ ਕਿਉਂਕਿ ਹਰ ਸ਼ੈ ਦਾ ਆਪਣਾ ਹੀ ਟੇਸਟ ਹੁੰਦਾ ਹੈ। If you like my video, please subscribe my channel. Allah Hafiz. We meet again in our next vlog. Okay. Best of luck.